ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਅੱਜ ਯੂਨਾਈਟਿਡ ਸਟੇਟਸ ਦੀ ਕੈਪੀਟਲ ਦੇ ਵਿੱਚ ਵਾਸ਼ਿੰਗਟਨ DC ਦੇ ਵਿੱਚ, ਖਾਸ ਕਰਕੇ ਕੈਪੀਟਲ ਹਿੱਲ ਦੇ ਵਿੱਚ ਬਹੁਤ ਬਿਜ਼ੀ ਦਿਨ ਰਿਹਾ ਹੈ। ਵੱਖ-ਵੱਖ ਕੰਗਰੈਸ਼ਨਲ ਹੀਅਰਿੰਗਸ ਅੱਜ ਕੈਪੀਟਲ ਹਿੱਲ ਦੇ ਵਿੱਚ ਹੋਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬਹੁਤ ਇੰਪੋਰਟੈਂਟ ਹੀਅਰਿੰਗ ਗਨ ਵਾਇਲੈਂਸ ਨੂੰ ਲੈ ਕੇ ਅੱਜ ਸੁਣੀ ਗਈ, ਜਿਹਦੇ ਵਿੱਚ ਰੀਸੈਂਟ ਜੋ ਸ਼ੂਟਿੰਗਸ, ਮੈਸ ਸ਼ੂਟਿੰਗਸ ਹੋਈਆਂ, ਉਹਨਾਂ ਦੇ ਵੱਖ-ਵੱਖ ਨਾਲ ਜੁੜੇ ਹੋਏ ਇੰਡੀਵਿਜੂਅਲਸ ਨੇ ਆਪ ਦੀ ਟੈਸਟੀਮੋਨੀ ਦਿੱਤੀ ਸਰਕਾਰ ਅੱਗੇ ਕਿ ਕਿਸ ਤਰ੍ਹਾਂ ਸਾਡੇ ਲੀਡਰਸ ਨੂੰ, ਸਾਡੇ ਪੋਲੀਟੀਸ਼ੀਅਨਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਗਨ ਵਾਇਲੈਂਸ ਨੂੰ ਲੈ ਕੇ, ਬੰਦੂਕਾਂ ਦੇ ਹੱਕਾਂ ਨੂੰ ਲੈ ਕੇ। ਜਦੋਂ ਅਸੀਂ ਵਾਇਲੈਂਸ ਦੀ ਗੱਲ ਕਰਦੇ ਹਾਂ, ਸਾਡੀ ਸਿੱਖ ਕੌਮ ਦੀ ਇੱਕ ਖਾਸੀਅਤ ਹੈ ਕਿ ਜਦੋਂ ਵੀ ਸਾਡੀ ਅਰਦਾਸ ਹੁੰਦੀ ਹੈ, ਸਰਬੱਤ ਦੇ ਭਲੇ ਲਈ ਅਰਦਾਸ ਹੁੰਦੀ ਹੈ। ਸਿਰਫ ਸਾਡੀ ਕੌਮ ਲਈ, ਸਾਡੇ ਪਰਿਵਾਰ ਲਈ, ਸਾਡੀ ਕਮਿਊਨਿਟੀ ਲਈ ਨਹੀਂ, ਸਾਰਿਆਂ ਲਈ ਅਸੀਂ ਅਰਦਾਸ ਕਰਦੇ ਹਾਂ। ਅਤੇ ਅੱਜ ਕੈਪੀਟਲ ਹਿੱਲ 'ਤੇ ਸਾਡੀ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ ਸੀ ਇਹੋ ਜਿਹਾ ਹੀ ਇੱਕ ਮਿਸ਼ਨ ਲੈ ਕੇ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਬਾਈਪਾਰਟੀਜ਼ਨ ਕੋਲਿਸ਼ਨ ਦੇ ਨਾਲ ਰਲ ਕੇ ਸਾਡੀ ਸਿੱਖ ਕਮਿਊਨਿਟੀ ਉਸੇ ਸਰਬੱਤ ਦੇ ਭਲੇ ਨੂੰ ਲੈ ਕੇ ਇੱਕ ਇਹੋ ਜਿਹਾ ਮਿਸ਼ਨ ਐਡਵਾਂਸ ਕਰ ਰਹੀ ਹੈ, ਜਿਹਦੇ ਬਾਰੇ ਇੱਕ ਵਾਰੀ ਫਿਰ ਅਸੀਂ ਤੁਹਾਡੇ ਨਾਲ ਅੱਜ ਜਾਣਕਾਰੀ ਸ਼ੇਅਰ ਕਰਾਂਗੇ। ਸਾਡੀ ਟੀਮ ਵੀ ਕੈਪੀਟਲ ਹਿੱਲ 'ਤੇ ਪਹੁੰਚੀ ਸੀ, ਉਹ ਵੀ ਨਜ਼ਾਰੇ ਤੁਹਾਨੂੰ ਦਿਖਾਵਾਂਗੇ। ਬਟ ਉਸ ਤੋਂ ਪਹਿਲੇ ਸਾਡੇ ਨਾਲ ਜੁੜੇ ਹਨ ਕੁਝ ਗੈਸਟ ਜੋ ਆਪ ਉੱਥੇ ਇਸ ਸਪੈਸ਼ਲ ਇਵੈਂਟ ਦੇ ਵਿੱਚ ਸ਼ਾਮਿਲ ਹੋ ਕੇ ਸਾਰੀ ਜਾਣਕਾਰੀ ਸਾਨੂੰ ਦੱਸਣਗੇ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਆਰ ਗੈਸਟਸ ਫॉर ਦਿਸ ਈਵਨਿੰਗ फ्रॉम वाशिंगटन DC। सब तो पहले मैं दोनों गैस्ट का प्रोग्राम दे विच स्वागत करना चाहती तुहानू दोनों नू प्रोग्राम दे विच स्वागत। सत श्री अकाल। वाहिगुरू जी की फतेह। सो गुड टू हैव यू अगेन डॉक्टर ਪ੍ਰਿਤਪਾਲ जी। एक बारी फिर तुसीं साडे नाल जुड़े हो। वेरी इंपॉर्टेंट स्टफ गोइंग ऑन इन वाशिंगटन DC एज द डायरैक्टर ऑफ द सिख कॉकस कमेटी। तुसीं भी इन सारी इवेंट्स दे विच शामिल होए हो, तुसीं साडे नाल कुछ जानकारी शेयर करोगे। एंड ऑफ कोर्स always a pleasure to have Dr. Iqtidar Cheema, advisor to United Nations, a great friend of minority communities worldwide. Dr. Cheema, ਤੁਸੀਂ ਹਮੇਸ਼ਾ minority communities ਤੇ in communities ਖਿਲਾਫ ਜੋ violence ਹੁੰਦਾ ਉਹਨੂੰ ਲੈ ਕੇ ਚਰਚਾ ਕਰਦੇ ਹੋ, ਵੱਡੇ ਵੱਡੇ stages ਤੇ ਚਰਚਾ ਕਰਦੇ ਹੋ, like the United Nations, and you're in town as well to continue this work. It's so good to have both of you. ਅੱਜ ਸਾਡੀ ਸਿੱਖ ਜਥੇਬੰਦੀਆਂ ਵਾਸ਼ਿੰਗਟਨ DC ਦੇ ਵਿੱਚ ਪਹੁੰਚੀਆਂ ਇੱਕ ਬਾਈਪਾਰਟੀਜ਼ਨ ਕੋਲਿਸ਼ਨ ਦੇ ਨਾਲ ਰਲ ਕੇ। ਬਹੁਤ ਇੰਪੋਰਟੈਂਟ ਕੁਝ ਡਿਸਕਸ਼ਨਸ ਹੋਈਆਂ, ਉਹਦੀ ਵੀ ਕਵਰੇਜ ਦਿਖਾਵਾਂਗੇ। ਬਟ ਉਸ ਤੋਂ ਪਹਿਲੇ ਆਈਡ ਲਾਈਕ ਟੂ ਸਟਾਰਟ ਵਿਥ ਯੂ ਡਾਕਟਰ ਪ੍ਰਿਤਪਾਲ ਜੀ। ਤੁਸੀਂ ਪਿਛਲੇ ਰੀਸੈਂਟਲੀ ਸਾਡੇ ਨਾਲ ਜੁੜੇ ਸੀ, ਇਹੋ ਜਿਹੀ ਚੀਜ਼ਾਂ ਨੂੰ ਲੈ ਕੇ ਕੁਝ ਜਾਣਕਾਰੀ ਸ਼ੇਅਰ ਕੀਤੀ। ਬਟ ਅੱਜ ਦੀ ਜੋ ਇਵੈਂਟ ਸੀਗੀ, this was special, right? Not only was this in Washington DC, but a bipartisan, मतलब दोनों डेमोक्रेट ਅਤੇ ਰਿਪਬਲਿਕਨ ਸਾਈਡ ਤੋਂ elected officials ਜੁੜੇ ਹੋਏ ਸੀ। ਡਾਕਟਰ ਪ੍ਰਿਤਪਾਲ ਜੀ, ਪਲੀਜ਼ ਤੁਸੀਂ ਸਾਨੂੰ ਥੋੜ੍ਹਾ ਦੱਸ ਸਕਦੇ ਹੋ ਕਿ ਅੱਜ ਇਵੈਂਟ ਕਿਸ ਬਾਰੇ ਇਹ ਰੱਖੀ ਗਈ ਸੀ ਅਤੇ ਕਿਸ ਤਰ੍ਹਾਂ ਦੀ ਰਿਸੈਪਸ਼ਨ ਇੱਥੇ ਮੌਜੂਦ ਸੀ? ਸਭ ਤੋਂ ਪਹਿਲਾਂ ਅਸ਼ਮਿਤਾ ਜੀ, ਤੁਹਾਡਾ ਤੇ ਤੁਹਾਡੇ ਅਦਾਰੇ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਜਿਹੜੇ ਸਾਡੇ ਕਮਿਊਨਿਟੀ ਦੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਸੰਗਤ ਤੱਕ ਪਹੁੰਚਾਉਣ ਵਿੱਚ ਬੜਾ ਮੋਹਰੀ ਰੋਲ ਨਿਭਾਉਂਦੇ ਹੋ। ਮੈਂ ਜਿਸ ਤਰ੍ਹਾਂ ਤੁਹਾਡਾ ਸਵਾਲ ਹੈ, ਮੈਂ ਸਿੱਧਾ ਉਹਦੇ 'ਤੇ ਆਵਾਂਗਾ ਕਿ ਇਹ ਜਿਹੜੇ ਜੂਨ ਦਾ ਮਹੀਨਾ ਹੈ, ਖਾਸ ਕਰਕੇ ਜੂਨ ਦੇ ਪਹਿਲੇ ਹਫ਼ਤੇ, ਇਹ ਅਸੀਂ ਪੰਥ ਦੇ ਉੱਪਰ ਜਿਹੜੀ ਬੜੀ ਭਾਰੀ ਭੀੜ ਇੱਕ ਵਾਰੀ ਉਸ ਸਮੇਂ ਦੀ ਹਿੰਦੁਸਤਾਨ ਦੀ ਸਰਕਾਰ ਵੱਲੋਂ ਪਾਈ ਗਈ ਸੀ। ਦੌਰ 1984 ਦਾ, ਜਦੋਂ 1 ਜੂਨ ਤੋਂ ਲੈ ਕੇ 6-7 ਜੂਨ ਤੱਕ, ਜਿਹੜਾ ਕਿ ਉਸ ਤੋਂ ਬਾਅਦ ਇਹ ਸਫ਼ਰ 10 ਸਾਲ ਤੱਕ ਲਗਾਤਾਰ ਚੱਲਿਆ। ਔਰ ਦਰਬਾਰ ਸਾਹਿਬ 'ਤੇ ਹੋਏ ਹਮਲੇ ਨੂੰ ਅਸੀਂ ਕਾਂਗਰਸ ਦੇ ਵਿੱਚ, ਕਾਂਗਰਸ ਦੇ ਗਲਿਆਰੇ ਦੇ ਵਿੱਚ ਇਹ ਤੋਂ ਪਹਿਲਾਂ ਵੀ ਯਾਦ ਕਰਦੇ ਰਹੇ ਹਾਂ। ਐਤਕਾਂ ਦੀ ਵਾਰ ਅਸੀਂ ਡਾਕਟਰ ਚੀਮਾ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਦੀ ਸਲਾਹ 'ਤੇ ਅਤੇ ਆਪਣੇ ਹੋਰ ਦੋਸਤਾਂ ਦੀ ਸਲਾਹ 'ਤੇ ਅਸੀਂ ਐਤਕੀ ਬਾਕੀ ਕਮਿਊਨਿਟੀਜ਼ ਦਾ ਹੋਵੇ ਜਿਨ੍ਹਾਂ 'ਤੇ ਪਿਛਲੇ ਸਮੇਂ ਦੇ ਵਿੱਚ ਤਸ਼ੱਦਦ ਹੋਇਆ ਜਾਂ ਉਹਨਾਂ ਨੂੰ ਮਾਰਿਆ ਗਿਆ, ਮਰਡਰ ਅਟੈਕ ਹੋਏ ਉਹਨਾਂ 'ਤੇ, ਜਿਨ੍ਹਾਂ ਵਿੱਚੋਂ ਖਾਸ ਤੌਰ 'ਤੇ ਜਿਊਜ਼, ਕ੍ਰਿਸਚੀਅਨਸ, ਦਲਿਤ ਹਿੰਦੂਜ਼, ਮੁਸਲਿਮਸ, ਸਿੱਖਸ, ਰੋਹਿੰਗਿਆਸ ਐਂਡ ਪ੍ਰੈਜ਼ੈਂਟਲੀ ਜਿਹੜਾ ਯੂਕਰੇਨ ਦੇ ਵਿੱਚ ਇੱਕ ਬੜਾ
ਭਾਰੀ ਤਸ਼ੱਦਦ ਜਿਹੜਾ ਹੈਗਾ ਇਸ ਵੇਲੇ ਯੂਕਰੇਨੀਅਨ ਲੋਕਾਂ ਤੇ ਹੋ ਰਿਹਾ। ਅਸੀਂ ਉਹਨਾਂ ਕਮਿਊਨਿਟੀਜ਼ ਨੂੰ ਵੀ ਐਤਕੀ ਸੱਦਿਆ ਸੀ ਔਰ ਕੈਪੀਟਲ ਹਿੱਲ ਤੇ ਬੈਕਡ੍ਰੌਪ ਤੇ ਉਹਦੇ ਪੀਸ ਮੋਨੂਮੈਂਟ ਦੇ ਉੱਪਰ ਅਸੀਂ ਅੱਜ ਇਹ ਜਿਹੜੀ ਸੀ ਸਾਡੀ ਇਵੈਂਟ ਹੋਈ, ਜਿਹਦੇ ਵਿੱਚ ਸਾਡੇ ਕਾਕਸ ਦੇ ਕੋ ਚੇਅਰਮੈਨ ਡੇਵਿਡ ਵੈਲਾਟਿਵ ਅਤੇ ਪੈਨਸਿਲਵੇਨੀਆ ਤੋਂ ਬੀਬੀ ਮੈਰੀ ਗੇ ਸਕੈਲਨ ਜਿਹੜੇ ਕਿ ਸਾਡੇ ਕਾਕਸ ਦੇ ਬੜੇ ਪਾਵਰਫੁਲ ਮੈਂਬਰ ਨੇ ਉਹ ਸੀ, ਅਤੇ ਸਾਡੇ ਹੈਲਪ ਕਰਨ ਵਾਸਤੇ ਪਿਛਲੇ ਸਮੇਂ ਤੋਂ ਜਿਹੜੇ ਪਹਿਲਾਂ ਕਾਂਗਰਸਮੈਨ ਸਾਡੇ ਕੋ ਚੇਅਰ ਹੁੰਦੇ ਸੀ, ਹੁਣ ਉਹ ਅੱਜ ਕੱਲ੍ਹ ਰਿਟਾਇਰ ਨੇ, ਪੈਟਰਿਕ ਮੀਹਨ, ਉਹਨਾਂ ਨੇ ਸਾਰਾ ਇਹ ਪ੍ਰੋਗਰਾਮ ਔਰਗੇਨਾਈਜ਼ ਕੀਤਾ। ਮੈਂ ਇੱਥੇ ਇੱਕ ਗੱਲ ਹੋਰ ਵੀ ਜ਼ਰੂਰ ਕਹਿਣੀ ਚਾਹਾਂਗਾ ਕਿ ਇਸ ਸਾਰੇ ਸਿਲਸਿਲੇ ਵਿੱਚ ਜਿੱਥੇ ਬਾਕੀ ਜਥੇਬੰਦੀਆਂ ਰਹਿੰਗਿਆਂ ਵੱਲੋਂ, ਯੂਕਰੇਨੀਅਨ ਵੱਲੋਂ ਜਾਂ ਹੋਰ ਜਿੰਨੀਆਂ ਜਥੇਬੰਦੀਆਂ ਸੀ ਉਹਨਾਂ ਨੇ ਸਾਡਾ ਸਾਥ ਦਿੱਤਾ। ਮੈਂ ਸਪੈਸ਼ਲ ਤੌਰ ਤੇ ਮੈਂਸ਼ਨ ਕਰਨਾ ਚਾਹਾਂਗਾ ਪੈਨਸਿਲਵੇਨੀਆ ਤੋਂ ਸਾਡੇ ਬਹੁਤ ਹੀ ਪਿਆਰੇ ਜਿਹੜੇ ਅਗਾਂਹਵਧੂ ਦੋਸਤ ਨੇ ਜਗਰਾਜ ਸਿੰਘ ਜੀ, ਰਜਿੰਦਰ ਸਿੰਘ ਜੀ, ਅਤੇ ਨਿਊ ਜਰਸੀ ਤੋਂ ਸਾਡੇ ਇਹ ਦੋਨੇ ਹੀ, ਤੇ ਤੀਸਰੇ ਸਰਦਾਰ ਯਾਦਵਿੰਦਰ ਸਿੰਘ, ਇਹ ਤਿੰਨੇ ਹੀ ਸਾਡੇ ਸਿੱਖ ਕਾਕਸ ਕਮੇਟੀ ਦੇ ਸੀਨੀਅਰ ਡਾਇਰੈਕਟਰ ਨੇ ਔਰ ਯਾਦਵਿੰਦਰ ਸਿੰਘ ਵੀ ਨਿਊ ਜਰਸੀ ਤੋਂ ਇਸ ਵਿੱਚ ਪਹੁੰਚੇ ਹੋਏ ਸੀ। ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਹੈ ਉਹ ਇਸ ਸਿਲਸਿਲੇ ਵਿੱਚ ਦਿੱਤੇ, ਜਿੱਥੇ ਅਸੀਂ ਇੱਥੋਂ ਦੇ ਕਾਂਗਰਸ ਦਾ ਇਲੈਕਟਡ ਅਫੀਸ਼ੀਅਲ ਦਾ ਧੰਨਵਾਦ ਕਰਦੇ ਹਾਂ, ਉੱਥੇ ਨਾਲ ਦੀ ਨਾਲ ਇਹਨਾਂ ਦੋਸਤਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਆਪਣਾ ਟਾਈਮ ਕੱਢ ਕੇ ਅਸੀਂ ਅਸੀਂ ਸਟੈਪ ਲਿਆ ਸਰਬੱਤ ਦੇ ਭਲੇ ਵਾਸਤੇ, ਜਿਹੜੀ ਅਸੀਂ ਸਵੇਰੇ ਸ਼ਾਮ ਅਰਦਾਸ ਕਰਦੇ ਹਾਂ। ਇਕੱਲਾ ਅਸੀਂ ਆਪਣੀ ਗੱਲ ਨਹੀਂ ਕਰਦੇ, ਹੁਣ ਤੋਂ ਲੈ ਕੇ ਪਿੱਛੇ ਤੋਂ ਲੈ ਕੇ ਅਸੀਂ ਜਿਹੜੀਆਂ ਬਾਕੀ ਕਮਿਊਨਿਟੀਜ਼ ਤੇ ਜਿਨ੍ਹਾਂ ਤੇ ਸਾਡੇ ਵਾਂਗ ਸਟੇਟ ਵਾਇਲੈਂਸ, ਕਮਿਊਨਲ ਵਾਇਲੈਂਸ ਹੋਈ ਆ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਔਰ ਉਹਨਾਂ ਦੇ ਦੁੱਖ ਦਰਦ ਦੇ ਵੀ ਅਸੀਂ ਭਾਗੀਦਾਰ ਬਣਾਂਗੇ। ਜੀ ਡਾਕਟਰ ਪ੍ਰਿਤਪਾਲ ਜੀ, ਆਮ ਸੋ ਗਲੈਡ ਤੁਸੀਂ ਬਾਕੀ ਸਾਰਿਆਂ ਦਾ ਇੱਥੇ ਜ਼ਿਕਰ ਕੀਤਾ, ਬਿਕੋਜ਼ ਜੋ ਵੱਖ ਇਨੀਸ਼ੀਏਟਿਵਸ ਭਾਵੇਂ ਸਿੱਖ ਕਾਕਸ ਕਮੇਟੀ ਹੋਏ, ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਹੋਏ, ਇਨ ਜਥੇਬੰਦੀਆਂ ਵੱਲੋਂ ਅੱਗੇ ਵਧਾਏ ਜਾ ਰਹੇ, ਉਹਦੇ ਕਰਕੇ ਨਾ ਕਿ ਸਿਰਫ ਸਿੱਖ ਕਾਜ਼ਜ਼ ਨੂੰ ਇੱਕ ਪਲੈਟਫਾਰਮ ਮਿਲਿਆ, ਬਟ ਇੱਥੇ ਦੀ ਸਰਕਾਰ ਦੇ ਵਿੱਚ, ਇੱਥੇ ਦੀ ਇੱਕ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਜੋ ਰੈਕਰਡਸ ਹਨ, ਜੋ ਪੋਲੀਟੀਕਲ ਆਫਿਸਿਸ ਹਨ, ਉੱਥੇ ਅਫੀਸ਼ੀਅਲ ਤੌਰ 'ਤੇ ਸਾਡੇ ਕਾਜ਼ਜ਼ ਦਾ ਮੈਂਸ਼ਨ ਹੋ ਰਿਹਾ ਹੈ, ਉਹਨਾਂ ਦੀ ਰੈਕਗਨੀਸ਼ਨ ਹੋ ਰਹੀ ਹੈ, ਭਾਵੇਂ ਉਹ 84 ਹੋਏ ਜਾਂ ਹੋਰ ਵੱਖ ਕਾਜ਼ਜ਼ ਹੋਣ। ਸਾਡੇ ਗੁਰੂਆਂ ਦੇ, ਸਾਡੇ ਇਤਿਹਾਸ ਨੂੰ ਲੈ ਕੇ ਇਨ ਇਨੀਸ਼ੀਏਟਿਵਸ ਦੇ ਵਿੱਚ ਸਿੱਖ ਕਾਕਸ ਕਮੇਟੀ, ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਬਹੁਤ ਵੱਡੇ ਲੈਵਲ 'ਤੇ ਰੋਲ ਪਲੇ ਕਰ ਰਹੀ ਹੈ। ਡਾਕਟਰ ਇਕਤਦਾਰ ਚੀਮਾ ਜੀ, ਤੁਸੀਂ ਕਾਫੀ ਫਰੀਕੁਐਂਟਲੀ ਇਨ ਕਾਜ਼ਜ਼ ਦੇ ਵਿੱਚ ਇਨਵੋਲਵ ਰਹਿੰਦੇ ਹੋ। ਮੈਂ ਚਾਹਾਂਗੀ ਜੋ ਅੱਜ ਦੀ ਕੈਪੀਟਲ ਹਿੱਲ ਦੀ ਇਵੈਂਟ ਸੀਗੀ, ਇਹਦੀ ਸਿਗਨੀਫਿਕੈਂਸ ਬਾਰੇ ਤੁਸੀਂ ਕੀ ਕਹਿਣਾ ਚਾਹੋ? ਬਿਕਾਜ਼ ਯੂ ਵਰ ਦੇਅਰ ਐਜ਼ ਵੈਲ, ਐਂਡ ਖਾਸ ਕਰਕੇ I want to mention for our viewers, Congressman David Valadao, California ਤੋਂ ਅੱਜ ਅਸੀਂ ਵੈਨਸਡੇ ਸ਼ਾਮ ਦਾ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ। ਕੱਲ੍ਹ ਹੀ ਟਿਊਜ਼ਡੇ ਕੈਲੀਫੋਰਨੀਆ ਦੇ ਵਿੱਚ ਪ੍ਰਾਇਮਰੀਜ਼ ਹੋ ਕੇ ਹਟੀਆਂ, ਜਿਹਦੇ ਵਿੱਚ ਡੇਵਿਡ ਵੈਲਾਡੇਓ ਵੀ ਖੜੇ ਹੋਏ ਸੀ। ਸੋ ਫॉर him to come one day after the primaries to Washington DC to participate in this program, ਸਾਡੀ ਕਮਿਊਨਿਟੀ ਲਈ, ਬਾਕੀ ਹੋਰ ਮਾਈਨੋਰਿਟੀ ਕਮਿਊਨਿਟੀਜ਼ ਲਈ ਜੋ ਵਾਇਲੈਂਸ ਦੇ ਵਿਕਟਮਸ ਰਹੇ ਹਨ, is a really big deal, but I'd love to hear from you. ਤੁਸੀਂ ਵੀ ਉੱਥੇ ਮੌਜੂਦ ਸੀ। ਡਾਕਟਰ ਚੀਮਾ, tell us about the significance of this event. ਅਸ਼ਮਿਤਾ, ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੇ ਦਾਰੇ ਦਾ, ਤੇ ਨਾਲ ਹੀ ਸੁਣਨ ਵਾਲੇ ਸਾਰੇ ਵੇਖਣ ਵਾਲੇ ਸਰੋਤਿਆਂ ਦਾ। ਅੱਜ ਦੀ ਜਿਹੜੀ ਸੀਗੀ ਇਹ ਸਰਵਿਸ ਸੀਗੀ ਫॉर ਵਿਕਟਮਸ ਆਫ ਵਾਇਲੈਂਸ, ਜਿਹੜੀ ਬਹੁਤ ਸਿਗਨੀਫਿਕੈਂਟ ਡਿਵੈਲਪਮੈਂਟ ਹੈ, ਕਿਉਂਕਿ ਤੁਸੀਂ ਬਹੁਤ ਸਾਰੇ ਲੋਕ ਜਿਹੜੇ ਇਸ ਵੇਲੇ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਨਹੀਂ ਪਤਾ ਕਿ ਇਸ ਵੇਲੇ ਵਾਸ਼ਿੰਗਟਨ DC 'ਚ ਖਾਸ ਤੌਰ ਤੇ ਹਾਊਸਿਸ ਦੇ ਬਾਹਰ ਸਿਚੁਏਸ਼ਨ ਕਾਫੀ ਟੈਂਸ ਹੈ। ਇੱਕ ਪਾਸੇ ਸੁਪਰੀਮ ਕੋਰਟ ਦਾ ਡਿਸੀਜਨ ਆਉਣ ਵਾਲਾ, ਤੇ ਬਹੁਤ ਸਾਰੇ ਉੱਥੇ ਲੋਕ ਰੋਸ ਮੁਜ਼ਾਹਰੇ ਕਰ ਰਹੇ ਆ, ਕੁਝ ਲੋਕ ਆਪਣੇ ਹੱਕਾਂ 'ਚ ਮੁਜ਼ਾਹਰੇ ਕਰ ਰਹੇ ਆ। ਇਸੇ ਤਰ੍ਹਾਂ ਹੀ ਗਨਸ ਦੇ ਬਾਰੇ ਲੈਜਿਸਲੇਸ਼ਨ ਦੀ ਗੱਲ ਹੈ। ਸੋ ਇਸ ਵਕਤ ਕੈਪੀਟਲ ਹਿੱਲ ਦੇ ਉੱਤੇ ਜਾ ਕੇ ਕੁਝ ਵੀ ਕਰਨਾ ਬਹੁਤ ਔਖਾ, ਬਿਕੋਜ਼ ਕਾਂਗਰਸਮੈਨ ਐਂਡ ਵੂਮਨ ਆਰ ਟੂ ਬਿਜ਼ੀ, ਤੇ ਉਹਦੇ ਆਲੇ ਦੁਆਲੇ ਦਾ ਜਿਹੜਾ ਸਾਰਾ ਏਰੀਆ ਵਾ ਉਹ ਵੀ ਟਫ ਸਿਕਿਉਰਿਟੀ ਹੈ, ਬਹੁਤ ਸਾਰੇ ਲੋਕ ਉੱਥੇ ਜਮ੍ਹਾਂ ਨੇ। ਪਰ ਅਸੀਂ ਹਰ ਸਾਲ ਹੀ ਜੂਨ ਦੇ ਵਿੱਚ ਸਿੱਖ ਕਾਕਸ ਤੇ ਡਿਫਰੈਂਟ ਸਪੈਸ਼ਲ ਹੀਅਰਿੰਗਸ, ਬਰੀਫਿੰਗਸ ਕਰਦਾ ਰਿਹਾ, ਜੋ ਸਿੱਖ ਕੌਮ ਦਾ ਘਾਣ ਹੋਇਆ, ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜੋ ਸਿੱਖ ਜੈਨੋਸਾਈਡ ਹੋਈ, ਜਿਹਦੇ 'ਚ UN ਦੇ ਅੰਡਰ ਸੈਕਟਰੀ ਜਨਰਲ ਡੈਮਨ ਡੀਐਂਗ ਨੇ ਵੀ ਭਾਗ ਲਿਆ 2 ਵਾਰੀ,
ਇਸ ਤੋਂ ਇਲਾਵਾ ਜਿਹੜੀ ਸਾਡੇ ਇੱਥੇ ਸਭ ਤੋਂ ਸਨਮੋੜ ਸੰਸਥਾ ਹੈਗੀ ਆ ਹੋਲੋਕਾਸਟ ਮੈਮੋਰੀਅਲ ਮਿਊਜ਼ੀਅਮ, ਉਹਦੀ ਡਿਪਟੀ ਡਾਇਰੈਕਟਰ ਜਨਰਲ ਨਿਊਮੀ ਕਿਕੁਲਾਰ ਵੀ ਇੱਥੇ ਆ ਕੇ ਉਹਨਾਂ ਨੇ ਸਿੱਖਾਂ ਦੇ ਹੋਣ ਵਾਲੇ ਧੱਕੇ ਦੇ ਬਾਰੇ, ਨਸਲਕੁਸ਼ੀ ਬਾਰੇ ਬਰੀਫਿੰਗ ਅਟੈਂਡ ਕੀਤੀ ਸੀ। ਇਸ ਸਾਲ ਥੋੜਾ ਜਿਹਾ ਡਾਈਵਰਸ ਕੀਤਾ ਸਾਰੇ ਦੇ ਸਾਰੇ ਪ੍ਰੋਗਰਾਮ ਨੂੰ, ਕਿਉਂਕਿ ਜੋ ਕੁਝ ਸਿੱਖ ਕੌਮ ਨਾਲ ਇੰਨੇ ਸਾਲ ਪਹਿਲਾਂ ਹੋਇਆ, ਅੱਜ ਬਹੁਤ ਸਾਰੀਆਂ ਕੌਮਾਂ ਨਾਲ ਉਹੀ ਧੱਕਾ ਹੋ ਰਿਹਾ ਵਾ। ਔਰ ਤੁਸੀਂ ਜਾਣਦੇ ਹੋ ਕਿ ਸਰਬੱਤ ਦੇ ਭਲੇ ਤੁਸੀਂ ਗੱਲ ਕੀਤੀ, ਗੁਰੂ ਸਾਹਿਬ ਦਾ ਸਿਧਾਂਤ ਇਹ ਹੀ ਆ ਕਿ ਤੁਸੀਂ ਲੋਕਾਂ ਦੇ ਹੱਕਾਂ ਲਈ, ਮਨੁੱਖੀ ਅਧਿਕਾਰਾਂ ਲਈ ਆਵਾਜ਼ ਚੁੱਕੋ। ਉਹ ਪਹਿਲੇ ਪਾਤਸ਼ਾਹ ਹੋਣ ਜਿਹੜੇ ਬਾਬਾ ਨੂੰ ਜਾਬਰ ਕਹਿੰਦੇ ਆ, ਪੰਜਵੇਂ ਪਾਤਸ਼ਾਹ ਹੋਣ, ਨਵੇਂ ਪਾਤਸ਼ਾਹ ਹੋਣ ਜਿਹੜੇ ਆਪਣੀ ਜਾਨ ਦਿੰਦੇ ਆ, ਜਾਂ 10ਵੇਂ ਪਾਤਸ਼ਾਹ, ਸਾਰੀਆਂ ਪਾਤਸ਼ਾਹੀਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਨੇ ਜਿਹੜਾ ਹੈ ਉਹ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਸੋ ਉਸੇ ਸਿਧਾਂਤ ਨੂੰ ਅੱਗੇ ਤੋਰਦਿਆਂ ਹੋਇਆਂ ਅੱਜ ਹੋਰ ਕਮਿਊਨਿਟੀਆਂ ਨੂੰ ਵੀ ਅਸੀਂ ਉੱਥੇ ਸੱਦਿਆ। ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਅਸੀਂ ਪਹਿਲਾਂ ਵੀ ਜਿੰਨੀਆਂ ਪ੍ਰੈਜੈਂਟੇਸ਼ਨਾਂ ਕੀਤੀਆਂ ਵਾ ਪਿਛਲੇ ਸਾਲਾਂ 'ਚ, ਉਹਦੇ 'ਚ ਜਿਸ ਵੇਲੇ ਕੋਈ ਗੱਲ ਨਹੀਂ ਸੀ ਕਰ ਰਿਹਾ, ਜਿਸ ਤਰ੍ਹਾਂ ਰੋਹਿੰਗਿਆ ਕਮਿਊਨਿਟੀ ਦੀ ਅੱਜ ਆਗੂ ਉੱਥੇ ਮੌਜੂਦ ਸਨ, ਅਸੀਂ 2016 ਦੀ ਜਿਹੜੀ ਸਾਡੀ ਔਨ ਰੈਕਰਡ ਕਾਂਗਰੈਸ਼ਨਲ ਬਰੀਫਿੰਗ ਸੀਗੀ ਜੈਨੋਸਾਈਡ ਦੇ ਉੱਤੇ, ਉਹਦੇ 'ਚ ਅਸੀਂ ਰੋਹਿੰਗਿਆ ਕਮਿਊਨਿਟੀ ਦਾ ਉਦੋਂ ਕੋਈ ਜਾਣਦਾ ਵੀ ਨਹੀਂ ਸੀ, ਉਦੋਂ ਆਵਾਜ਼ ਚੁੱਕੀ ਸੀ ਰੋਹਿੰਗਿਆ ਕਮਿਊਨਿਟੀ ਦੇ ਹੱਕ 'ਚ। ਇਸੇ ਤਰ੍ਹਾਂ ਚਾਈਨੀਜ਼ ਮੁਸਲਮਾਨਾਂ ਦੇ ਹੱਕ 'ਚ ਅਸੀਂ ਉਦੋਂ ਗੱਲ ਕੀਤੀ ਸੀ। ਮੇਰਾ ਖਿਆਲ ਇਹ ਆ ਕਿ ਅੱਜ ਦੀ ਜਿਹੜੀ ਸੀ ਇਹ ਸਾਰੇ ਦਾ ਸਾਰਾ ਜਿਹੜੀ ਡਿਵੈਲਪਮੈਂਟ ਹੈ ਬਹੁਤ ਸਿਗਨੀਫੀਕੈਂਟ ਇਸ ਵਾਸਤੇ ਸੀ ਕਿ ਜਿਹੜਾ ਪੀਸ ਮੈਮੋਰੀਅਲ ਹੈ, ਜਿਹੜਾ ਬਿਲਕੁਲ US ਕੈਪੀਟਲ 'ਚ ਕਾਂਗਰਸ ਦੀ ਬਿਲਡਿੰਗ ਦੇ ਸਾਹਮਣੇ ਆ, ਉਹਦੀ ਇੱਕ ਆਪਣਾ ਇੱਕ ਬੈਕਗਰਾਉਂਡ ਹੈ। ਉੱਥੇ ਇਕੱਠੇ ਹੋਏ ਕਾਂਗਰਸਮੈਨ, ਹਾਲਾਤ ਬਹੁਤ ਧੁੱਪ ਸੀ, ਗਰਮੀ ਵੀ ਸੀ, ਪਰ ਅਸੀਂ ਉਹ ਜਗ੍ਹਾ ਸਿਲੈਕਟ ਕੀਤੀ ਜਿਹੜੀ ਇੱਕ ਸਿੰਬੋਲਿਕ ਸਥਾਨ ਹੈ ਵੈਨ ਇਟ ਕਮਸ ਟੂ ਪੀਸ ਔਰ ਕੰਫਲਿਕਟ ਰੈਜ਼ੋਲੂਸ਼ਨ, ਤੇ ਖਾਸ ਤੌਰ ਤੇ ਵਿਕਟਮਸ ਆਫ ਵਾਇਲੈਂਸ ਦੇ ਹਵਾਲੇ ਨਾਲ। ਸੋ ਉੱਥੇ ਯੂਕਰੇਨੀਅਨ ਜਿਹੜੇ ਆਗੂ ਸਨ, ਜਿਹੜੇ ਇਸ ਵੇਲੇ ਲੌਬਿੰਗ ਕਰ ਰਹੇ ਨੇ ਕਾਂਗਰਸ 'ਚ, ਯੂਕਰੇਨ ਬਹੁਤ ਵੱਡਾ ਕੰਫਲਿਕਟ ਹੈ, ਉਹ ਵੀ ਸਾਡੇ ਨਾਲ ਪਹੁੰਚੇ। ਸਾਡੀ ਅਪਰੋਚ ਇਹੀ ਹੋਣੀ ਚਾਹੀਦੀ, ਮੈਂ ਬੜੀ ਵਾਰੀ ਕਹਿਣਾ ਕਿ ਸਾਡੀ ਸਾਰੀਆਂ ਜਥੇਬੰਦੀਆਂ ਬਹੁਤ ਵਧੀਆ ਕੰਮ ਕਰ ਰਹੀਆਂ, ਪਰ ਜਦੋਂ ਸਿੱਖ ਜੈਨੋਸਾਈਡ ਦੀ ਗੱਲ ਆਉਂਦੀ ਹੈ ਜਾਂ ਦਰਬਾਰ ਸਾਹਿਬ ਤੇ ਜੋ ਹਮਲਾ ਹੋਇਆ, ਵਿੱਚ ਸਿੱਖਾਂ ਨਾਲ ਜੋ ਧੱਕਾ ਕੀਤਾ ਗਿਆ, ਉਹਦੇ ਬਾਰੇ ਆਪਾਂ ਜੋ ਪ੍ਰਚਾਰ ਕਰਦੇ ਹਾਂ ਉਹ ਅਸੀਂ ਆਪਣੀ ਕਮਿਊਨਿਟੀ 'ਚ ਜ਼ਿਆਦਾ ਕਰਦੇ ਹਾਂ, ਬਾਕੀ ਕਮਿਊਨਿਟੀਆਂ 'ਚ ਨਾ ਵਿਚਰਨੇ ਆ, ਨਾ ਉਹਨਾਂ ਨੂੰ ਅਵੇਅਰ ਕਰਨੇ ਆ ਵੀ ਸਾਡੇ ਨਾਲ ਕੀ ਹੋਇਆ। ਸੋ ਇਸ ਵਾਸਤੇ ਇਸ ਕੰਮ ਦੀ ਘਾਟ ਹੈ ਸਾਡੀ ਕਮਿਊਨਿਟੀ 'ਚ। ਕੁਛ ਜੇ ਮੈਂ ਗਲਤ ਕਹਿ ਰਿਹਾ ਹਾਂ ਤਾਂ ਮੈਂ ਪਹਿਲਾਂ ਹੀ ਅਪੋਲੋਜਾਈਜ਼ ਕਰਨਾ, ਪਰ ਇਹ ਆ ਕਿ ਸਾਡੇ 'ਚ ਇਸ ਕੰਮ ਦੀ ਘਾਟ ਹੈ ਕਿ ਅਸੀਂ ਦੂਸਰੀਆਂ ਕਮਿਊਨਿਟੀਜ਼ ਤੱਕ ਅਪਰੋਚ ਨਹੀਂ ਕਰ ਰਹੇ। ਸਾਡਾ ਆਪਣਾ ਐਕਟਿਵਿਜ਼ਮ ਬਹੁਤ ਹੈ, ਅਸੀਂ ਨਗਰ ਕੀਰਤਨ ਕੱਢਨੇ ਆ, ਉੱਥੇ ਆਪਣੇ ਸ਼ਹੀਦਾਂ ਨੂੰ ਯਾਦ ਕਰਨੇ ਆ, ਅਸੀਂ ਰੋਸ ਮੁਜ਼ਾਹਰੇ ਵੀ ਕਰਨੇ ਆ, UN ਦੇ ਬਾਹਰ ਵੀ ਜਾਂਦੇ ਆ, ਪਰ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਹੋਰ ਕਮਿਊਨਿਟੀਆਂ ਨਾਲ ਕੰਮ ਕਰਨਾ ਚਾਹੀਦਾ ਤਾਂ ਕਿ ਜਿਹੜੀ ਸਾਡੀ ਸਿੱਖ ਜੈਨੋਸਾਈਡ ਹੋਈ ਆ ਔਰ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦੂਸਰੀਆਂ ਕਮਿਊਨਿਟੀਆਂ ਨੂੰ ਉਹਦੇ ਬਾਰੇ ਪਤਾ ਚੱਲੇ। ਇਹਦੇ ਨਾਲ ਇੱਕ ਤਾਂ ਸਿੱਖੀ ਸਿਧਾਂਤ ਨੂੰ, ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ, ਉਹਨੂੰ ਅਸੀਂ ਪ੍ਰਚਾਰਨੇ ਆ, ਔਰ ਉਹਦੇ ਨਾਲ ਹੀ ਨਾਲ ਦੂਸਰੀ ਕਮਿਊਨਿਟੀਆਂ ਵੀ ਸਾਡੇ ਨਾਲ ਖਲੋਣਗੀਆਂ। ਦੇਖੋ, ਜਿਨ੍ਹਾਂ ਕਮਿਊਨਿਟੀਆਂ ਨੇ ਵੀ ਆਪਣੀ ਜੈਨੋਸਾਈਡ ਨੂੰ ਜਾਂ ਆਪਣੇ ਨਾਲ ਹੋਏ ਧੱਕੇ ਨੂੰ ਦੁਨੀਆ ਤੱਕ ਪਹੁੰਚਾਉਣਾ, ਉਹਨੂੰ ਬਾਕੀ ਕਮਿਊਨਿਟੀਆਂ ਨਾਲ ਕੰਮ ਕਰਨਾ ਪੈਣਾ। ਕਾਂਗਰਸਮੈਨ ਵੈਲਾਡਿਓ ਉੱਥੇ ਆਏ ਸੀ, ਔਰ ਮੈਰੀ ਗੇਸ ਕੈਲਨ, ਤੁਹਾਡਾ ਅਦਾਰੇ ਦੇ ਆਗੂ ਵੀ ਉੱਥੇ ਪਹੁੰਚੇ ਸੀ। ਉਹਨਾਂ ਨੇ ਉਹਨਾਂ ਦੀ ਜੋ ਗੱਲਬਾਤ ਹੋਈ ਆ ਰਿਕਾਰਡ ਕੀਤੀ ਹੈ, ਜਿਹੜੇ ਤੁਹਾਡੇ ਵਿਊਅਰਸ ਬਾਅਦ ਦੇਖਣਗੇ ਵੀ, ਔਰ ਦੋਵਾਂ ਨੇ ਇਸ ਚੀਜ਼ ਨੂੰ ਦੀ ਨਿੰਦਾ ਕੀਤੀ ਹੈ ਜੋ ਕੁਝ ਸਿੱਖਾਂ ਨਾਲ ਹੋਇਆ ਔਰ ਜੋ ਹੁਣ ਦੁਨੀਆ 'ਚ ਹੋ ਰਿਹਾ। ਦੁਨੀਆ 'ਚ ਮੈਂ ਅੱਜ ਉੱਥੇ ਖਾਸ ਤੌਰ ਤੇ ਗੱਲ ਇਹ ਕੀਤੀ ਕਿ ਦੁਨੀਆ 'ਚ ਜੇ ਅਸੀਂ ਵਾਇਲੈਂਸ ਨੂੰ ਨਹੀਂ ਰੋਕਾਂਗੇ ਔਰ ਜਿਹੜਾ ਕਮਿਊਨਿਟੀਆਂ ਦਾ ਘਾਣ ਹੁੰਦਾ ਜੇ ਉਹਨੂੰ ਨਹੀਂ ਰੋਕਾਂਗੇ ਤੇ ਫਿਰ ਇਹ ਕੰਮ ਵੱਧਦਾ ਜਾਏਗਾ। ਜੇ 84 'ਚ ਹੋਏ ਘੱਲੂਕਾਰੇ ਨੂੰ ਦੁਨੀਆ ਨੇ ਸੀਰੀਅਸਲੀ ਲਿਆ ਹੁੰਦਾ ਤਾਂ ਮੈਂ ਕਿਹਾ ਵੀ ਜੇ ਉਹਦੀ ਸਜ਼ਾ ਦਿੱਤੀ ਗਈ ਹੁੰਦੀ, ਪਰਪਟਰੇਟਰ ਆਫ ਵਾਇਲੈਂਸ ਨੂੰ ਤੁਸੀਂ ਅਕਾਊਂਟੇਬਿਲਿਟੀ ਉਹਨਾਂ ਦੀ ਕੀਤੀ ਹੁੰਦੀ ਤੇ ਫਿਰ ਬੋਸਨੀਆ ਹਰਜ਼ਗੋਵੀਨਾ 'ਚ ਮੁਸਲਮਾਨਾਂ ਦਾ ਉਹਦੇ ਬਾਅਦ ਕਤਲੇਆਮ ਨਾ ਹੁੰਦਾ, ਫਿਰ ਆਈਸਿਸ ਨੇ ਜਿਹੜੀ ਘੱਲੂਕਾਰਾ ਕ੍ਰਿਸਚੀਅਨ ਔਰ ਯਜ਼ੀਦੀ ਦਾ ਕੀਤਾ ਇਰਾਕ ਔਰ ਸੀਰੀਆ 'ਚ ਨਾ ਹੁੰਦਾ, ਫਿਰ ਰੋਹਿੰਗਿਆ ਨਾਲ ਵੀ ਨਾ ਹੁੰਦਾ, ਕਿਉਂਕਿ ਦੁਨੀਆ ਅੱਗੇ ਮੂਵ ਕਰ ਜਾਂਦੀ। ਔਰ ਇੱਕ ਖਾਸ ਚੀਜ਼ ਜਿਹੜੀ ਆ ਕਿ ਜਦੋਂ ਅਸੀਂ ਜੈਨੋਸਾਈਡ ਸਟੱਡੀਜ਼ ਨੂੰ ਪੜ੍ਹਦੇ ਹਾਂ ਉਹਦੀ ਸਭ ਤੋਂ ਵੱਡੀ ਇਹ ਗੱਲ ਹੁੰਦੀ ਆ ਕਿ ਜਿਹੜੇ ਪਰਪਟਰੇਟਰ ਆਫ ਵਾਇਲੈਂਸ ਆ ਉਹ ਕਿਸੇ ਕਮਿਊਨਿਟੀ ਨੂੰ ਕਹਿਣਾ ਚਾਹੁੰਦੇ ਵੀ ਹੁਣ ਪੁਰਾਣੀ ਗੱਲ ਹੋ ਗਈ, ਇਹਨੂੰ ਹੁਣ ਛੱਡ ਦਿਓ। ਉਹ ਸਭ ਤੋਂ ਡਿਨਾਇਲ ਦੀ ਇੱਕ ਸੂਰਤ ਹੈ ਜੋ ਕਮਿਊਨਿਟੀ ਛੱਡਦੇ ਜਾਂ ਉੱਥੇ ਦੀ ਸਰਕਾਰ ਲੋਕਾਂ ਨੂੰ ਛੱਡਣ ਤੇ ਮਜਬੂਰ ਕਰਦੇ। ਪਰ ਅਸਾਂ ਜਿਹੜਾ ਹੈ ਉਹ ਫੇਰ ਤੋਂ ਜਿਹੜਾ ਹੈ ਇਸ ਮੁੱਦੇ ਨੂੰ ਕਾਂਗਰਸ ਦੇ ਫਲੋਰ ਤੇ ਉਠਾਇਆ ਹੈ ਔਰ ਇਹਨੂੰ ਪੂਰਾ ਹੰਗਾਰਾ ਸਾਨੂੰ ਕਾਂਗਰਸਮੈਨ ਔਰ ਵੂਮਨ ਔਰ ਬਾਈਪਾਰਟੀਸਨ ਕਿਉਂਕਿ ਜਿਹੜੇ ਸਾਡੇ ਹਿਊਮੈਨਿਟੇਰੀਅਨ ਇਸ਼ੂਜ਼ ਨੇ ਜਾਂ ਹਿਊਮਨ ਰਾਈਟਸ ਇਸ਼ੂ ਨੇ ਉਹ ਕਿਸੇ ਪਾਰਟੀ ਨਾਲ ਸੰਬੰਧੀ ਨਹੀਂ ਹੈਗੇ। ਵੀ ਆਰ ਵੈਰੀ ਲੱਕੀ ਕਿ ਜਿਹੜਾ ਸਾਡਾ ਸਿੱਖ ਕਾਕਸ ਹੈ ਉਹਦੇ ਵਿੱਚ ਕਾਂਗਰਸਮੈਨ ਜਿਹੜੇ ਆ ਬਹੁਤ ਰਿਪਬਲਿਕਨ ਔਰ ਡੈਮੋਕ੍ਰੈਟ ਪਾਰਟੀਜ਼ ਤੋਂ ਨੇ ਔਰ ਦੋਵੇਂ ਸਾਈਡਾਂ ਬਹੁਤ ਕਮਿਟਡ ਨੇ ਅਕ੍ਰੋਸ ਦ ਪਾਰਟੀਜ਼ when it comes to religious freedom and human rights.
ਸੋ ਉਸ ਹਿਸਾਬ ਨਾਲ ਬੜੀ ਸਿਗਨੀਫੀਕੈਂਟ ਅੱਜ ਦੀ ਡਿਵੈਲਪਮੈਂਟ ਸੀਗੀ ਕਿ ਅਸੀਂ ਦੂਸਰੀ ਕਮਿਊਨਿਟੀਜ਼ ਨਾਲ ਰਲ ਕੇ ਇੱਕ ਤੇ ਆਪਣੀ ਕੌਮ ਦੇ ਦੁੱਖ ਦੀ ਗੱਲ ਕੀਤੀ ਜੋ ਸਾਡੇ ਨਾਲ ਹੋਇਆ ਧੱਕਾ ਉਹਦੀ ਗੱਲ ਕੀਤੀ, ਨਾਲ ਹੀ ਨਾਲ ਅਸੀਂ ਆਪਣਾ ਕਮਿਊਨਿਟੀਜ਼ ਨੂੰ ਅਸ਼ੋਰ ਕਰਾਇਆ ਕਿ ਜੋ ਤੁਹਾਡੀ ਅੱਜ ਦੀ ਸਿਚੁਏਸ਼ਨ ਹੈ ਤੁਹਾਡਾ ਦਰਦ ਅਸੀਂ ਮਹਿਸੂਸ ਕਰਦੇ ਹਾਂ ਔਰ ਜੋ ਧੱਕਾ ਤੁਹਾਡੇ ਨਾਲ ਅੱਜ ਹੋ ਰਿਹਾ ਸਾਡੇ ਨਾਲ ਕਈ ਦਹਾਕੇ ਪਹਿਲਾਂ ਹੋਇਆ। ਮੈਂ ਅੱਜ 1955 ਚ ਦਰਬਾਰ ਸਾਹਿਬ ਤੇ ਹੋਣ ਵਾਲੇ ਹਮਲੇ ਦੀ ਗੱਲ ਨਹੀਂ ਕੀਤੀ ਕਿਉਂਕਿ ਸਾਡੀ ਬਹੁਤ ਸਾਰੀ ਸਿੱਖ ਸੰਗਤ ਇਹ ਵੀ ਨਹੀਂ ਜਾਣਦੀ ਕਿ 1984 ਚ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਇੰਡੀਅਨ ਐਸਟੈਬਲਿਸ਼ਮੈਂਟ ਵੱਲੋਂ ਔਰ ਦੂਸਰਾ ਹਮਲਾ ਸੀਗਾ 1955 ਚ ਪਹਿਲੀ ਵਾਰੀ। ਉਸ ਵੇਲੇ ਤੋਂ ਉੱਤੇ ਕੋਈ ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ ਨਹੀਂ ਸੀ 1955 ਚ, ਉਹਨੂੰ ਕਿਸੇ ਹੋਰ ਤਰੀਕੇ ਨਾਲ ਜੋੜਿਆ ਜਾਂਦਾ। ਉਸ ਵੇਲੇ ਵੀ ਉੱਥੇ ਪੁਲਿਸ ਜਿਸ ਤਰ੍ਹਾਂ ਪਹੁੰਚੀ ਔਰ ਜਿਸ ਤਰ੍ਹਾਂ ਗ੍ਰਿਫਤਾਰੀਆਂ ਕੀਤੀਆਂ ਉਹ ਸਾਰਾ ਅਸਾਂ ਉੱਥੇ ਵਿਚਾਰਿਆ ਜੀ। ਜੀ ਡਾਕਟਰ ਚੀਮਾ, ਆਈ ਥਿੰਕ ਸਭ ਤੋਂ ਇੰਪੋਰਟੈਂਟ ਚੀਜ਼ ਜੋ ਤੁਸੀਂ ਇੱਥੇ ਕਹੀ ਹੈ ਕਿ ਇਹ ਕੋਲਿਸ਼ਨ ਅਫੀਸ਼ੀਅਲ ਤੌਰ ਤੇ ਯੂਨਾਈਟਿਡ ਸਟੇਟਸ ਗਵਰਨਮੈਂਟ ਦੇ ਵਿੱਚ ਬਾਈਪਾਰਟੀਜ਼ਨ ਲੈਵਲ ਤੇ ਡੈਮੋਕ੍ਰੈਟਸ ਅਤੇ ਰਿਪਬਲਿਕਨਸ ਦੋਨੋਂ ਵੱਲੋਂ ਸਪੋਰਟ ਹੋ ਰਹੀ ਹੈ। ਬਟ ਈਵਨ ਮੋਰ ਇੰਪੋਰਟੈਂਟ ਅੰਗਰੇਜ਼ਾਂ ਦੀ ਇੱਕ ਸਟ੍ਰੈਟਜੀ ਹੁੰਦੀ ਸੀ ਉਹਨਾਂ ਦੇ ਰਾਜ ਦੇ ਦੌਰਾਨ, ਡਿਵਾਈਡ ਐਂਡ ਕਾਂਕਰ, ਇਹਨਾਂ ਨੂੰ ਤੁਸੀਂ ਤੋੜ ਦਿਓ ਤੇ ਇੱਕ ਇੱਕ ਹਿੱਸਾ ਕਰਕੇ ਇਹਨਾਂ ਉੱਤੇ ਰਾਜ ਕਰੋ। ਜੋ ਅੱਜ ਅਸੀਂ ਇਹ ਇੱਕ ਸਟ੍ਰੈਟਜੀ ਦੇਖ ਰਹੇ ਹਾਂ, ਇਟ ਇਜ਼ ਦ ਆਪੋਜ਼ਿਟ ਆਫ दैट, ਯੂਨਾਈਟ ਐਂਡ ਓਵਰਕਮ। ਅਗਰ ਅਸੀਂ ਇਨ ਵੱਡੇ ਹਿਊਮੈਨਿਟੇਰੀਅਨ ਇਸ਼ੂਜ਼ ਨੂੰ ਟੈਕਲ ਕਰਨਾ ਹੈ, ਦੁਨੀਆ ਦੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਦੇ ਵਿੱਚ ਬਹਿ ਕੇ ਜਿੱਥੇ ਸਭ ਤੋਂ ਪਾਵਰ ਅਸੀਂ ਕਹਿੰਦੇ ਹਾਂ ਦੁਨੀਆ ਦੇ ਵਿੱਚ ਐਗਜ਼ਰਟ ਕੀਤੀ ਜਾਂਦੀ, ਇਨਫਲੂਐਂਸ ਐਗਜ਼ਰਟ ਕੀਤਾ ਜਾਂਦਾ ਹੈ, then we must come together with other communities। ਇਹਦਾ ਐਗਜ਼ਾਮਪਲ ਅੱਜ ਕੈਪੀਟਲ ਹਿੱਲ ਦੇ ਵਿੱਚ ਸਾਡੇ ਸਿੱਖਾਂ ਨੇ ਸੈੱਟ ਕੀਤਾ ਸਾਡੀ ਕਮਿਊਨਿਟੀ ਵੱਲੋਂ। ਆਈ ਵਾਂਟ ਟੂ ਸ਼ੇਅਰ ਵਿਦ ਵਿਊਅਰਸ ਜੋ ਕੁਝ ਅੱਜ ਕੈਪੀਟਲ ਹਿੱਲ ਤੇ ਹੋਇਆ। ਤੁਹਾਡੇ ਜੋ ਸਾਰੇ ਤੁਹਾਡੇ ਨਾਲ ਰਲ ਕੇ ਜਥੇਬੰਦੀਆਂ ਪਹੁੰਚੀ ਸੀ ਉਹਨਾਂ ਦੀ ਕੁਝ ਇੰਟਰਵਿਊਜ਼ ਤੇ ਜਿਸ ਤਰ੍ਹਾਂ ਤੁਸੀਂ ਕਿਹਾ, ਕਾਂਗਰਸਮੈਨ ਡੇਵਿਡ ਵੈਲਾਡੇਓ from California, Congresswoman Mary Scallon, they were present as well। Very busy day in Capitol Hill, so ਇਹਦੀ ਅਹਿਮੀਅਤ ਅਸੀਂ ਅੰਡਰਸਕੋਰ ਨਹੀਂ ਕਰ ਸਕਦੇ। ਇੱਥੇ ਮੈਂ ਵਿਊਅਰਸ ਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਬੇਨਤੀ ਕਰਦੀ ਹਾਂ। ਬਟ ਡਾਕਟਰ ਪ੍ਰਿਤਪਾਲ ਜੀ ਤੁਹਾਡਾ, ਡਾਕਟਰ ਚੀਮਾ ਜੀ ਤੁਹਾਡਾ, ਦੋਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਨਾ ਕਿ ਤੁਸੀਂ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜੇ, ਥੋੜ੍ਹਾ ਜਿਹਾ ਸਾਨੂੰ ਹੋਰ ਜਾਣਕਾਰੀ ਦੇਣ ਲਈ, ਬਟ ਅੱਜ ਤੁਸੀਂ ਕੈਪੀਟਲ ਹਿੱਲ ਵਿੱਚ ਪਹੁੰਚ ਕੇ ਸਿੱਖਾਂ ਦੇ ਇਸ ਕੌਜ਼ ਦੀ ਅਗਵਾਈ ਕੀਤੀ। So thank you for your time and for all the information. Have a good rest of your evening. Sat Sri Akal। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕੈਪੀਟਲ ਹਿੱਲ ਤੇ ਪਹੁੰਚੇ ਹੋਏ ਕਿਸ ਤਰ੍ਹਾਂ ਸਾਡੇ ਸਿੱਖ ਕੌਮ ਦੇ ਵੱਖ-ਵੱਖ ਨੁਮਾਇੰਦਿਆਂ ਨੇ ਸਾਡੇ ਇਸ ਕੌਜ਼ ਨੂੰ ਬਾਕੀਆਂ ਨਾਲ ਰਲ ਕੇ ਐਡਵੋਕੇਟ ਕੀਤਾ। ਤੁਸੀਂ ਵੇਖ ਸਕਦੇ ਹੋ ਇਹ ਸਾਰੀ ਤਸਵੀਰਾਂ ਬ੍ਰੇਕ ਤੋਂ ਉਸ ਪਾਰ। My name is former Congressman Pat Meehan from Pennsylvania, and I am a close associate with the American Sikh Caucus and Sikhs across the United States who look at the importance of the dates of June 6th to 8th for the Sikh diaspora across the world, as they represent the days of death and torture inside the armister during a period of significant Sikh worship. And to this day across the world people pay attention to the suffering and recognize the call for religious freedom and the absence for oppression, and also the idea that violence in any form is something that we should be looking to put an end to. We are gathered today as not just representatives from the Sikh community, but a broader community of interfaith representatives from multiple faiths joined in this recognition and service at the nation's capital. Let me thank two people in particular for being here, and I'm going to recognize them right away. Congressman David Valadeo, who is the co-chairman of the American Sikh Caucus, and Congresswoman Mary Gay Scanlon from Pennsylvania, who has been a very strong supporter of Sikhs in Pennsylvania and across the country. So let me first introduce, because he is the co-chair, Congressman Valadeo for a couple of quick words. My name is David Valadeo. I represent California's 21st Congressional District, the Central Valley of California. And I have the honor of representing one of the most diverse communities in the country, and it's something I take a lot of pride in. One thing that comes with a diverse community, you obviously have different faiths, you have a lot of different backgrounds, and something I think that, and I think
most Americans would agree, is that we like diversity. We like the fact that we have all these different cultures coming to our country, and I think that's one of the things that makes our country so great. But it's also something we have to protect. And so when you see people from all different faiths being attacked or being persecuted because of their beliefs, it's something that we obviously all have to stand together. And we're here, Republicans and Democrats, on the same side of this issue because it's important. We have to defend people's ability to practice their faiths and what they see fit. And it's something that it's a pleasure to see this group here together, but it's something we have to continue to do and continue to fight for to make sure that this country continues to be free for all, so they have the opportunity to live the lives that they see fit, and it's something that is important to all of us. So thank you for the opportunity, and thank you, Pat, for having me here. Hi, I'm Mary Gay Scanlon, Congresswoman from southeastern Pennsylvania, Philadelphia and suburbs. I represent PA 5. I'm so thankful to my Sikh constituents for inviting me to join you here today. Obviously, I completely share the emphasis on nonviolence and the fact that everyone should be free from violence as we observe the anniversary of the attack in the temple, but also we're joined by members of the Ukrainian community, the Rohingya community. And of course, we're here during Gun Violence Prevention Month on the eve, or actually just hours from voting on a package of gun violence prevention bills in front of the U.S. Capitol, which has been the scene of violence in just the last year and a half. So I come from a district where Martin Luther King began his theology studies at the Crozier Seminary in Chester, Pennsylvania, where he formed his initial beliefs and his will to move forward with nonviolence as the way to effect change. And we all need to recommit ourselves to that, and I'm so proud to be with this group here today. Thank you. It's a great pleasure to be here on the Hill once again. Every June we commemorate those who have faced the violence by the state of India and state-led repression in 1984. But I think this year it's a great opportunity to be with other communities as well. In the UN structure, we see all sorts of violence, whether it's state-led repression, whether it's a violence against women, whether it's violence against people of no faith. Because when we talk about it's not only the faith communities which need to come together, but also the people who have no faith. We see it all over the place, and I think one of the reasons we do is that the people who have to take people's right away, the people who violates the human rights, we don't, all the good people and the people who stand with each other, they don't convert into action. So I think coming together with the various faith communities and the people who are facing the atrocity crimes across the world is a great initiative, and I must compliment Congressman Patrick Meehan that it was when you had various congressional briefings here as the co-chair of the American Sikh Caucus, we talked about the issues faced by the Rohingya community, and that was in 2016 when nobody was talking about it. We talk about the situation of Muslims in China, and obviously the state-led repression against the Sikhs. I think Sikh Caucus must be complimented that they have felt the pain, because this is the pain the Sikhs have gone through themselves. First in 1955 when the Golden Temple or Darbar Sahib was attacked by the Indian police, and then 1984 it was razed to ground, and Indian Army's unprecedented action, and later obviously the Sikh genocide. Our message should be that we stand together with each other, because one violence or violation of human rights feeds to another. If the world would have recognized the violence and atrocities committed by the Indian state in 1984, we wouldn't had the same atrocity done in Bosnia, Herzegovina, and we wouldn't have seen the same atrocities being committed with Rohingyas and what's happening in Ukraine. I want to thank the Ukrainian community and want to assure them that we all stand shoulder to shoulder with you. We feel your pain and anguish, and whatever we can do in our individual capacities and as our community, we must do that, and we will do that. I think it is time to ask the Congress and the congressmen to, obviously it's great what you're doing at the moment, but that needs to be tightened further. And I think Russia has miscalculated the response of the community and of the world. But again, as humans, the memories fade out, priority changes. But resolving conflict everywhere and holding the perpetrator of violence to accountability should be our priority, whether that is US Congress or us
as responsible citizens. Thank you so much for having me here. It is an honor for me to represent my community, and I'm grateful for the opportunity that was given to me by the organizer and the congressman. Rohingya community is a religious minority in Myanmar, and we have been persecuted by the government of Myanmar, the military, since 1970, and the persecution has been going on since then. We have been raped, killed, murdered, burned, tortured. We have over 1 million Rohingya refugees seeking refuge in Bangladesh camp, which is known as world largest refugee camps in the world, where these people are living in a very crowded, unsanitized situations, which there is no security, no livelihoods, no future, no educations. Not only that, people have been fleeing, like I mentioned, into the neighbor countries, like including in Malaysia. We have over 200,000 Rohingyas living in Malaysia, again with no security, no future, no recognitions, and people inside the Myanmar who are still there, Rohingya are still there, they are still facing the genocide. When I was about 5 years old, I was in same situation, were expelled from my country, requesting justice for us, a safe return to our country, which is repatriations from Bangladesh and from the neighbor countries that we are seeking refuge. We would like to seek humanitarian access to the Bangladesh camps, where people are living there in a very difficult, dangerous situations. My name is Irene Chalupa, and I'm a member of the Ukrainian National Women's League of America, a group that is very, very active today in providing humanitarian support and aid to Ukraine, particularly for military hospitals. As you can well imagine, the number of casualties, the number of injured, the number of dead is very, very high, and Ukraine is taking a huge hit from a very powerful, very violent, and very ugly enemy. We're talking about violence, stopping violence. Well, we're living at a time where the most egregious, horrible, hateful violence, probably since World War I, that we've seen is being unleashed smack dab in the middle of Europe. Russia seems to be completely out of control, and the support that Ukraine is getting from the West always seems to come a little too late. I often think that if these big guns that Ukraine has been promised had been delivered before the war even began, perhaps we wouldn't be having these huge numbers of casualties and a huge humanitarian crisis and a bloodbath in the center of Europe. I would like to thank the Sikh community for being extremely not just sympathetic, but very helpful and instrumental in helping Ukraine in this moment of crisis. It was a very pleasant surprise for me. I didn't know that the Sikh community was so actively involved through their various NGOs, and it was a pleasure for me to be invited to today's event by Hayardal Singh, and he heads up an NGO that has been extremely active in Ukraine. He's been there, and he can tell you firsthand what violence, what imperialistic, chauvinistic Russian violence does to Ukraine, its infrastructure, and its people. So I wish the Sikhs of the world peace. I wish you strength. I hope you do achieve statehood and independence. This is a dream of all enslaved people. Self-determination is a God-given right. It's an inalienable right, and we stand with you, and we thank you for your support. Moment in world history, but the community that feels it so deeply are the Ukrainians living on the front lines of the violence today. I would like to please call Yadwinder Singh to reflect on the impact of this date for the Sikhs across the globe. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਕੈਪੀਟਲ ਹਿੱਲ ਦੇ ਸਾਹਮਣੇ ਇਕੱਠੇ ਹੋਏ ਆ ਵੱਖ-ਵੱਖ ਕਮਿਊਨਿਟੀਜ਼ ਦੇ ਜਿਹੜੇ ਲੋਕ ਸੀਗੇ ਇੱਕ ਪੀਸ ਪ੍ਰੇਅਰ ਕਰਨ ਵਾਸਤੇ, ਦੁਨੀਆ ਵਿੱਚ ਸ਼ਾਂਤੀ ਦੀ ਪ੍ਰੇਅਰ ਕਰਨ ਵਾਸਤੇ ਔਰ ਦੁਨੀਆ ਨੂੰ ਯਾਦ ਕਰਾਉਣ ਲਈ ਕਿ ਵੱਖ-ਵੱਖ ਕਮਿਊਨਿਟੀਜ਼ ਨੇ ਜਿਹੜੀਆਂ ਉਹਨਾਂ ਨੇ ਪਿਛਲੇ ਦਹਾਕਿਆਂ ਦੇ ਵਿੱਚ ਕਿਵੇਂ ਸਫ਼ਰ ਕੀਤਾ ਆ, ਜਿਹੜੀਆਂ ਸਟੇਟਸ ਵੱਲੋਂ ਜਿਹੜੀ ਵਾਇਲੈਂਸ ਕ੍ਰੀਏਟ ਕੀਤੀ ਗਈ ਆ ਜਾਂ ਸਟੇਟਸ ਵੱਲੋਂ ਜਿਹੜੀ ਵਾਇਲੈਂਸ ਉੱਥੋਂ ਦੇ ਲੋਕਾਂ ਦੇ ਉੱਤੇ ਜਿਹੜੀ ਵਰਤਾਈ ਗਈ ਆ। ਸੋ ਇਹ ਜਿਹੜਾ ਹਫ਼ਤਾ ਆ ਪਿਛਲਾ ਜੂਨ ਦਾ, ਇਹਦੇ ਵਿੱਚ
ਸਿੱਖਾਂ ਨੂੰ ਇਹ ਕਦੇ ਵੀ ਨਾ ਭੁੱਲਣ ਵਾਲੀ ਜਿਹੜੀ ਘਟਨਾ ਹੈਗੀ ਆ, ਇਹ ਘੱਲੂਘਾਰਾ ਆਇਆ। ਔਰ ਇਹਨੂੰ ਯਾਦ ਕਰਦਿਆਂ ਹੀ ਜਿਹੜੇ ਅੱਜ ਬਾਕੀ ਕਮਿਊਨਿਟੀਜ਼ ਨੇ, ਭਾਵੇਂ ਉਹ ਯੂਕਰੇਨੀਅਨ ਨੇ, ਰੋਹਿੰਗਾਜ਼ ਨੇ, ਹੋਰ ਵੀ ਕਮਿਊਨਿਟੀਜ਼ ਦੇ ਮੈਂਬਰ ਇੱਥੇ ਆਏ ਸੀਗੇ ਜਿਨ੍ਹਾਂ ਨੇ ਆ ਕੇ ਆਪਦੀ ਹਾਜ਼ਰੀ ਲਵਾਈ ਹੈ। ਸੋ ਮੈਂ ਸਮਝਦਾ ਹਾਂ ਕਿ ਅਸੀਂ ਆਪਣੀ ਜਿਹੜੀ ਹਿਸਟਰੀ ਆ, ਜਿਹੜਾ ਸਾਡੇ ਨਾਲ ਜਿਹੜੀਆਂ ਘਟਨਾਕ੍ਰਮ ਹੋਇਆ ਆ, ਜਿੰਨਾ ਚਿਰ ਅਸੀਂ ਉਸ ਨੂੰ ਯਾਦ ਰੱਖਾਂਗੇ, ਆਪਣੀ ਜਿਹੜੀ ਨੈਕਸਟ ਜਨਰੇਸ਼ਨ ਨੂੰ ਉਹਦੇ ਨਾਲ ਵਿਵਸਥਾ ਕਰਾਉਂਦੇ ਰਹਾਂਗੇ। ਔਰ ਉਹਦਾ ਜਿਹੜਾ ਇੰਪੈਕਟ ਹੋਇਆ ਸਾਡੀ ਕਮਿਊਨਿਟੀ ਦੇ ਉੱਤੇ ਸਾਈਕੋਲੋਜੀਕਲੀ, ਫਿਜ਼ੀਕਲੀ ਔਰ ਇਕਨੋਮਿਕਲੀ, ਉਹਦੇ ਬਾਰੇ ਸਾਨੂੰ ਜਿਹੜਾ ਆ ਹਮੇਸ਼ਾ ਜਿਹੜਾ ਹੈਗਾ ਆ ਉਹ ਆਪਣੀ ਕਮਿਊਨਿਟੀ ਦੇ ਨਾਲ ਉਹਦੀ ਜਾਣ ਪਛਾਣ ਕਰਾਉਣੀ ਚਾਹੀਦੀ ਆ, ਤਾਂ ਕਿ ਅਸੀਂ ਇਹੋ ਜਿਹੇ ਜਿਹੜੇ ਘੱਲੂਘਾਰੇ ਨੇ ਉਹ ਸਾਡੀ ਕੌਮ ਦੇ ਨਾਲ ਦੁਬਾਰਾ ਨਾ ਹੋਣ। ਜੇਕਰ ਅਸੀਂ ਇਹ ਘੱਲੂਘਾਰੇ ਭੁੱਲ ਗਏ ਤਾਂ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਜਦੋਂ ਅਸੀਂ ਸਾਡੀ ਕਮਿਊਨਿਟੀ ਨੇ ਜਦੋਂ ਵੀ ਜਿਹੜਾ ਹੈਗਾ ਆ ਉਹ ਆਪਣੀਆਂ ਜਿਹੜੀਆਂ ਜੜ੍ਹਾਂ ਨੇ ਉਹਨਾਂ ਤੋਂ ਪਾਸਾ ਮੋੜਿਆ ਆ, ਤੇ ਸਾਡੇ ਨਾਲ ਜਿਹੜੇ ਇਹੋ ਜਿਹੇ ਘੱਲੂਘਾਰੇ ਜਿਹੜੇ ਵਾਪਰੇ ਨੇ ਘੜੀ ਮੁੜੀ, ਉਹ ਭਾਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇ ਬਾਅਦ ਦੀ ਗੱਲ ਲੈ ਲਓ। Our nation, Sikh nation, has determined ever since that if they have to survive in this world, especially in Southeast Asia, they have to diversify themselves. They have to work with the other states, with other countries who are of similar ideals, like United States, Canada, and other countries, and work together to make sure that we stand up against these authoritarian regimes and save our brothers and sisters all around the world. So I would like everybody who came over here to thank you very much on the backdrop of commemorating 1984 June 1st to June 8. It's a watershed moment for our community when we decide that from now on we have to look for our own freedom, and we have to look for our own way forward in order to survive in this world. And thank you very much. Vaheguru Ji Ka Khalsa, Vaheguru Ji Ki Fateh. A person who has been a dramatic, very, very quiet but dramatic leader. I know an inspiration to all those who serve on the American Sikh Caucus here in Congress, and a great friend and a great spokesperson for the Sikh cause, Harjinder Singh. Thank you, Congressman. I want to thank everybody who participated in this prayer service for victims of violence. I want to thank Congresswoman Mary Gay Scallon, Congressman David Valadeo, and particularly our Patrick Meehan, who has been instrumental in getting this thing off the ground. I just want to thank the Uyghur community and Rohingyas and our Ukrainian friends for participating in this service for victims of violence. As you are well aware what's going on in Ukraine, which has already been talked about, I want to touch a little bit on what happened to the Sikhs. This is a crucial week, crucial month for the Sikhs. In June 1st, 1984, when the forces of Indian Army under the orders of Indira Gandhi attacked Sikhs' most sacred shrine, and they picked a day which was the martyrdom day of the founder of Amritsar and Darbar Sahib, our fifth Guru, Guru Arjan Dev, particularly because on that day more than 100,000 Sikhs gather to pay homage to the Guru. In this attack, thousands of innocent pilgrims were slaughtered by Indian Army, and those who were found alive were cuffed in the back with their turbans and shot at point blank range. And the whole world media was not aware of it because everything was censored by Indian media. So this is the story of the Sikhs who were the victims of violence. That again happened in November of that year in 1984, post assassination of Indira Gandhi. So we join with Rohingyas, with Uyghurs, with Ukrainian friends in this hour, so that we can pray together and for the peace for the whole mankind. And once again, I want to thank everybody who participated in this event. Vaheguru Ji Ka Khalsa, Vaheguru Ji Ki Fateh. Thank you very much.
we were joined not only by representatives of the American Sikh diaspora who spoke about the significant events that occurred in 1984 affecting the Sikh community globally when the violence was unleashed in Amritsar to the worshippers at the temple. And to this day we call for not only a recognition of that event but also an appreciation of the need for religious freedom. And we were joined today by communities who have a regrettable but real experience in the moment. Most specifically, our friends from the Ukrainian community who are dealing with the violence associated with the incursions by Russia into their homeland. Friends from the Rohingya community who have seen oppression, and we are collectively calling for peace, tolerance, and religious freedom. ਜਦ ਅਸੀਂ ਸਿੱਖ ਕੌਮ ਦੇ ਨਾਲ ਹੋਣ ਵਾਲੇ ਜ਼ੁਲਮ ਦੀ ਗੱਲ ਕਰਨੇ, ਜ਼ਬਰ ਦੀ ਗੱਲ ਕਰਨੇ ਆ, ਤੇ ਸਾਨੂੰ ਉਹਨਾਂ ਲੋਕਾਂ ਦੇ ਨਾਲ ਜਿਹੜੇ ਅੱਜ ਜ਼ੁਲਮ ਤੇ ਜ਼ਬਰ ਦਾ ਸਾਹਮਣਾ ਕਰ ਰਹੇ ਆ ਉਹਨਾਂ ਦੇ ਨਾਲ ਖਲੋਣਾ ਚਾਹੀਦਾ, ਤਾਂ ਕਿ ਜਿਹੜੀ ਇੱਕ ਗਲੋਬਲ ਕਮਿਊਨਿਟੀ ਹੈ, ਇੰਟਰਨੈਸ਼ਨਲ ਕਮਿਊਨਿਟੀ ਹੈ, ਉਹਨੂੰ ਦੱਸਿਆ ਜਾ ਸਕੇ ਕਿ ਜਿਹੜੀ ਤਕਲੀਫ ਤੁਸੀਂ ਅੱਜ ਝੇਲ ਰਹੇ ਹੋ ਸਿੱਖਾਂ ਨੇ ਉਹ ਬਹੁਤ ਵਾਰ ਝੇਲੀ ਹੈ, ਔਰ ਇਸ ਵਾਸਤੇ ਤੁਹਾਡੇ ਨਾਲ ਖਲੋਨੇ ਆ। ਇਹੀ ਗੁਰੂ ਦਾ ਸਿਧਾਂਤ ਆ ਕਿ ਅਸੀਂ ਨਿਓਟਿਆਂ ਦੀ ਓਟ ਬਣਨਾ, ਤੇ ਇਸ ਵਾਸਤੇ ਅੱਜ ਇੱਥੇ ਸਾਰੀਆਂ ਕਮਿਊਨਿਟੀਆਂ ਦਾ ਇਕੱਠਾ ਹੋਣਾ ਔਰ ਉਹਨੂੰ ਇਸ ਤਰ੍ਹਾਂ ਦੀ ਕਾਂਗਰੈਸ਼ਨਲ ਸਪੋਰਟ ਮਿਲਣਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਅੱਜ ਅਸੀਂ ਇੱਥੇ ਵਾਸ਼ਿੰਗਟਨ ਡੀਸੀ ਕੈਪੀਟਲ ਹਿੱਲ ਤੇ ਗੈਦਰ ਹੋਏ ਹਾਂ to remember the victims of violence. It's a prayer service, multi-faith prayer service to pray for the victims of violence. ਇਹਦੇ ਵਿੱਚ ਜਿਹੜੇ ਰੀਸੈਂਟ ਜਿਹੜੀ ਯੂਕਰੇਨ ਦੇ ਵਿੱਚ ਰਸ਼ੀਅਨ ਨੇ ਐਗਰੈਸ਼ਨ ਕੀਤਾ ਉਹਦੇ ਰਿਪਰੈਜ਼ੈਂਟੇਟਿਵ, ਰੋਹਿੰਗਾਸ ਦੇ ਰਿਪਰੈਜ਼ੈਂਟੇਟਿਵਸ ਤੇ ਮੁਸਲਿਮ ਰਿਪਰੈਜ਼ੈਂਟੇਟਿਵ ਤੇ ਸਿੱਖ ਰਿਪਰੈਜ਼ੈਂਟੇਟਿਵ ਨੇ ਇਹਦੇ 'ਚ ਭਾਗ ਲਿਆ। ਸਾਰਿਆਂ ਨੇ ਪ੍ਰੇਅਰ ਕੀਤੀ ਹੈ ਵੀ ਜਿਹੜੀ ਓਪਰੈਸਡ ਕਮਿਊਨਿਟੀਜ਼ ਨੇ, ਜਿਸ ਤਰ੍ਹਾਂ ਕਿ ਸਿੱਖ ਨੇ ਜਾਂ ਰੋਹਿੰਗਾਸ ਨੇ ਜਾਂ ਯੂਕਰੇਨੀਅਨ ਨੇ ਇਸ ਵੇਲੇ ਪਿਊਟਨ ਦੇ ਥੰਬ ਦੇ ਥੱਲੇ, ਉਹਨਾਂ ਸਾਰਿਆਂ ਦੀ ਉਹਨਾਂ ਨੂੰ ਇੱਕ ਤਾਂ ਉਹਨਾਂ ਨੂੰ ਹੋਮੇਜ ਦੇਣਾ, ਉਹਨਾਂ ਵਾਸਤੇ ਅਰਦਾਸ ਕਰਨੀ ਤਾਂ ਕਿ ਉਹਨਾਂ ਨੂੰ ਸਕਸੈਸ ਹੋਵੇ। ਜਿਹੜੇ ਕੈਪਟਿਵ ਨੇਸ਼ਨਸ ਨੇ ਉਹ ਆਜ਼ਾਦ ਹੋਣ, ਜਿਸ ਤਰ੍ਹਾਂ ਕਿ ਸਿੱਖ ਨੇਸ਼ਨ ਹੈ ਜਿਹੜੇ ਕਿ ਆਪਣੀ ਆਜ਼ਾਦੀ ਦੀ ਸਟਰਗਲ ਕਰ ਰਹੇ ਨੇ। ਜਿਹੜਾ ਕਿ ਇਸ ਵੀਕ ਜਿਹੜਾ ਕਿ ਸਿੱਖਾਂ ਵਾਸਤੇ ਜਿਹੜਾ ਕਿ ਤੀਜਾ ਘੱਲੂਘਾਰਾ ਸਿੱਖਾਂ ਨਾਲ ਹੋਇਆ, ਜਿਹਦੇ ਵਿੱਚ tens of thousands of Sikhs were butchered by Indian army, then later on by Indian establishment in New Delhi। ਉਹਨਾਂ ਸਾਰਿਆਂ ਦੀ ਯਾਦ ਦੇ ਵਿੱਚ ਇਹ ਪ੍ਰੇਅਰ ਸਰਵਿਸ, ਤੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਇਹਨਾਂ ਸਾਰੀ ਕਮਿਊਨਿਟੀਜ਼ ਨੂੰ ਇਹ ਸਕਸੈਸ ਹੋਵੇ ਤੇ ਇਵੈਂਚੁਅਲੀ ਦੇ ਕੈਨ ਗੈਟ ਦੇਅਰ ਓਨ ਸੋਵਰਨ ਨੇਸ਼ਨਸ। ਇਸ ਦੀ ਸਾਰਿਆਂ ਨੇ ਅਰਦਾਸ ਹੋਈ ਹੈ ਇਹਦੇ ਵਿੱਚ, ਇਸ ਗੈਦਰਿੰਗ ਦੇ ਵਿੱਚ। ਇਹ ਘਟਨਾਵਾਂ ਨੇ ਜਿਹੜੀਆਂ ਜਦੋਂ ਕੋਈ ਵੀ ਸ਼ਾਸਕ ਨੇ ਜਿਹੜੇ ਕਿ ਸੋਚਦੇ ਨੇ ਕਿ ਜਿਹੜੀ ਸਾਰੀ ਦੁਨੀਆ ਆ ਉਹ ਉਹਨਾਂ ਦੇ ਕਹੇ ਤੇ ਚੱਲਦੀ ਆ, ਉਹਨਾਂ ਦੇ ਮੁਤਾਬਕ ਚੱਲਦੀ ਆ, ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਕੱਲ੍ਹ ਜਿਹੜਾ ਬੀਜੇਪੀ ਦੀ ਗਵਰਨਮੈਂਟ ਆ ਉਹਨਾਂ ਦੇ ਰਵੱਈਆ ਜਿਹੜਾ ਆ ਉਹ ਵੀ ਬਹੁਤ ਅਥੋਰੀਟੇਰੀਅਨ ਆ, ਟੋਟਲੀਟੇਰੀਅਨ ਆ। ਉਹਦੇ ਨਾਲ ਵੀ ਜਿਹੜੀ ਸਾਡੇ ਉੱਥੋਂ ਦੇ ਜਿਹੜੇ ਹਾਲਾਤ ਨੇ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਪੈਦਾ ਹੋ ਸਕਦੇ ਨੇ। ਸੋ ਮੈਂ ਚਾਹੁੰਦਾ ਕਿ ਜਿਹੜੀ ਸਾਡੀ ਕੌਮ ਆ ਉਹ ਇਸ ਗੱਲ ਪ੍ਰਤੀ ਜਾਗਰੂਕ ਹੋਵੇ ਔਰ ਮੇਕ ਸ਼ੋਰ ਕਰੇ ਕਿ ਅਸੀਂ ਸੰਗਠਿਤ ਹੋਈਏ, ਆਪਣੇ ਆਪ ਨੂੰ ਕਿਸੇ ਵੀ ਇਹੋ ਜਿਹੇ ਜਿਹੜੇ ਚੈਲੰਜ ਲਈ ਤਿਆਰ ਕਰਕੇ ਰੱਖੀਏ, ਤਾਂ ਕਿ ਜਿਵੇਂ ਸਾਡੇ ਨਾਲ 84 ਦੇ ਵਿੱਚ ਸੁੱਤਿਆਂ ਦੇ ਉੱਤੇ ਹਮਲਾ ਹੋਇਆ ਔਰ ਅਸੀਂ ਉੱਪੜਵਾਹੇ ਉੱਠ ਕੇ ਭੱਜੇ, ਸਾਨੂੰ ਦੁਬਾਰੇ ਉਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਆ ਉਹ ਸਾਹਮਣਾ ਨਾ ਕਰਨਾ ਪਵੇ। ਸੋ ਮੈਂ ਸਿੱਖ ਕਾਕਸ ਕਮੇਟੀ ਵੱਲੋਂ ਵੀ ਔਰ ਜਿਹੜੇ ਬਾਕੀ ਵੀ ਸਾਡੇ ਇੱਥੇ ਆਏ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇੱਥੇ ਹਾਜ਼ਰੀ ਲਵਾਈ ਹੈ ਅੱਜ। ਔਰ ਸਾਡਾ ਜਿਹੜਾ ਜੂਨ 84 ਦਾ ਜਿਹੜਾ ਸਾਕਾ ਹੈ ਉਸੇ ਨੂੰ ਇਕੱਲੇ ਨੂੰ ਉਹਨਾਂ ਨੇ ਯਾਦ ਨਹੀਂ ਕੀਤਾ, ਉਸ ਦੇ ਨਾਲ ਜਿਹੜੇ ਦੁਨੀਆ ਦੇ ਵਿੱਚ ਯੂਕਰੇਨ 'ਚ ਜੋ ਕੁਛ ਅੱਜ ਹੋ ਰਿਹਾ ਆ, ਰੋਹਿੰਗਾਸ ਨਾਲ ਹੋ ਰਿਹਾ ਆ, ਹੋਰ ਕੰਟਰੀਜ਼ ਦੇ ਵਿੱਚ ਜਿਹੜੀਆਂ ਅਟਰੋਸਿਟੀਜ਼ ਹੋ ਰਹੀਆਂ ਨੇ, ਹਿਊਮਨ ਰਾਈਟ ਵਾਇਓਲੇਸ਼ਨਸ ਹੋ ਰਹੀਆਂ ਨੇ, ਉਹਨਾਂ ਦੀ ਗੱਲ ਕੀਤੀ ਆ। ਸੋ ਮੈਨੂੰ ਉਮੀਦ ਹੈ ਕਿ ਜਿਹੜੀ ਇਸ ਕਿਸਮ ਦੀ ਆਵਾਜ਼ ਆ ਉਹ ਸਾਡੀ ਦੁਨੀਆ ਦੇ ਵਿੱਚ ਪਹੁੰਚਦੀ ਰਹੇ ਔਰ ਜਿਹੜਾ ਦੁਨੀਆ ਦਾ ਘਾਣ ਹੋ ਰਿਹਾ ਆ ਜਿਹੜੇ ਜਾਵਰ ਲੋਕਾਂ ਦੇ ਕੋਲੋਂ, ਉਸ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਅੱਜ ਕੈਪੀਟਲ ਹਿੱਲ ਦੇ ਵਿੱਚ ਕਾਫੀ ਕੁਝ ਹੋ ਰਿਹਾ ਸੀ। ਯੂਨਾਈਟਿਡ ਸਟੇਟਸ ਦੇ ਵਿੱਚ ਬਹੁਤ ਟਰਮੋਇਲ ਅਸੀਂ ਕਹਿ ਸਕਦੇ ਹਾਂ, ਜਿੱਥੇ ਇੱਕ ਪਾਸੇ ਪੋਲੀਟੀਕਲ ਤੌਰ 'ਤੇ ਮਿਡ ਟਰਮ ਇਲੈਕਸ਼ਨਸ ਆਉਣ ਵਾਲੇ ਹੈ ਨਵੰਬਰ ਦੇ ਵਿੱਚ। ਪ੍ਰਾਇਮਰੀਜ਼ ਵੱਖ-ਵੱਖ ਸਟੇਟਾਂ ਦੇ ਵਿੱਚ ਆਲਰੇਡੀ ਜਾਰੀ ਹਨ, ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸ ਰਹੀ ਸੀ। ਇਸ ਟਿਊਜ਼ਡੇ ਕੱਲ੍ਹ ਦੀ ਹੀ ਗੱਲ ਹੈ,
ਕਿੰਨੀ ਸਟੇਟਾਂ ਨੇ ਸਟੇਟ ਲੈਜਿਸਲੇਚਰ ਲਈ ਐਂਡ ਸਟੇਟ ਲੀਡਰ ਐਗਜ਼ੀਕਿਊਟਿਵ ਲੈਵਲ 'ਤੇ ਆਪ ਦੀ ਪ੍ਰਾਇਮਰੀਜ਼ ਦੇ ਵਿੱਚ ਵੋਟ ਪਾਈ, ਕੈਲੀਫੋਰਨੀਆ ਇਨਕਲੂਡਿਡ। ਐਂਡ ਇਨ ਸਾਰੀ ਚੀਜ਼ਾਂ ਦੇ ਵਿੱਚ ਸਾਨੂੰ ਇੱਕ ਟ੍ਰੈਂਡ ਵੇਖਣ ਨੂੰ ਮਿਲ ਰਿਹਾ ਹੈ ਕਿ ਇਸ ਵਾਰੀ ਮਿਡ ਟਰਮ ਇਲੈਕਸ਼ਨਸ ਦੇ ਵਿੱਚ ਯੂਨਾਈਟਿਡ ਸਟੇਟਸ ਦੇ ਵੋਟਰਸ ਕਿਨ ਚੀਜ਼ਾਂ ਨੂੰ ਲੈ ਕੇ ਪਰੇਸ਼ਾਨ ਹਨ। ਬਾਰ-ਬਾਰ ਵਾਇਲੈਂਸ ਦੀ ਇਹ ਥੀਮ ਅੱਗੇ ਆ ਰਹੀ। ਕੈਲੀਫੋਰਨੀਆ ਦੇ ਵਿੱਚ ਵੀ ਜੋ ਲੀਡਰਸ ਜੋ ਪੋਲੀਟੀਸ਼ੀਅਨਸ ਕ੍ਰਾਈਮ 'ਤੇ ਸੌਫਟ ਸੀਗੇ ਉਹਨਾਂ ਨੂੰ ਵੋਟਰਸ ਨੇ ਬਾਹਰ ਕੱਢਿਆ ਅਤੇ ਉਹਨਾਂ ਲਈ ਵੋਟ ਪਾਈ ਜੋ ਕ੍ਰਾਈਮ 'ਤੇ ਸਖਤ ਹੋ ਸਕਦੇ ਹੈ। ਅਤੇ ਜਦੋਂ ਅਸੀਂ ਵਾਇਲੈਂਸ ਦੀ ਗੱਲ ਕਰਦੇ ਹਾਂ, ਆਫਕੋਰਸ ਬਹੁਤ ਵੱਡੀ ਹੀਅਰਿੰਗ ਕੈਪੀਟਲ ਹਿੱਲ 'ਤੇ ਗਨ ਵਾਇਲੈਂਸ ਨੂੰ ਲੈ ਕੇ ਰੀਸੈਂਟ ਜੋ ਸ਼ੂਟਿੰਗਸ ਮੈਸ ਸ਼ੂਟਿੰਗਸ ਹੋਈਆਂ, ਜਿਸ ਤਰ੍ਹਾਂ ਟੈਕਸਸ ਦੇ ਇੱਕ ਐਲੀਮੈਂਟਰੀ ਸਕੂਲ ਦੇ ਵਿੱਚ ਜਾਂ ਬਫਲੋ ਦੇ ਇੱਕ ਸੁਪਰਮਾਰਕੀਟ ਦੇ ਵਿੱਚ, ਉਸ ਤੋਂ ਬਾਅਦ ਓਕਲਾਹੋਮਾ ਦੇ ਇੱਕ ਹਸਪੀਟਲ ਦੇ ਵਿੱਚ, ਇਹ ਚੀਜ਼ਾਂ ਕੁਛ ਦਿਨਾਂ ਦੇ ਵਿੱਚ ਹੀ ਹੋਈਆਂ। ਐਂਡ ਇਟ ਮੇਕਸ ਅਸ ਵੰਡਰ ਕਿ ਕਿੰਨੇ ਲੋਕਾਂ ਦੀ ਜਾਨਾਂ ਗਨ ਵਾਇਲੈਂਸ ਤੋਂ ਜਾਣੀ ਪੈਣਗੀਆਂ ਬਿਫੋਰ ਸਾਡੇ ਪੋਲੀਟੀਸ਼ੀਅਨਸ ਇਹਦੇ ਉੱਤੇ ਕੋਈ ਐਕਸ਼ਨ ਲੈਂਦੇ ਆ। ਬਟ ਵਨਸ ਅਗੈਨ ਵੋਟਰਸ ਆਪ ਦਾ ਮਾਈਂਡਸੈਟ ਇਸ ਚੀਜ਼ ਬਾਰੇ ਸਾਨੂੰ ਬਾਰ-ਬਾਰ ਦੱਸ ਰਿਹਾ ਹੈ। ਐਂਡ ਜਿੱਥੇ ਵੋਟਰਸ ਇਕਜੁੱਟ ਹੋ ਕੇ ਇਹ ਕਹਿ ਰਿਹਾ ਕਿ ਸਾਨੂੰ ਇਨ ਚੀਜ਼ਾਂ ਲਈ ਇੱਕ ਹੱਲ ਚਾਹੀਦਾ ਹੈ, ਸਾਡੀ ਕਮਿਊਨਿਟੀ ਦੇ ਵਿੱਚ ਵੀ ਇਹ ਸਟ੍ਰੈਟਜੀ ਜਦੋਂ ਵੇਖਣ ਨੂੰ ਮਿਲਦੀ ਹੈ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਪ੍ਰਾਊਡ ਫੀਲ ਹੋਣਾ ਚਾਹੀਦਾ ਹੈ ਕਿ ਸਾਡੀ ਕਮਿਊਨਿਟੀ ਭਾਵੇਂ ਟਾਰਗੇਟਡ ਸੀਗੀ, ਜੋ ਵਾਇਲੈਂਸ ਭਾਵੇਂ 84 ਦੇ ਵਿੱਚ ਹੋਇਆ, ਉਸ ਤੋਂ ਬਾਅਦ ਉਸ ਤੋਂ ਪਹਿਲੇ ਸਿੱਖਾਂ ਦੇ ਨਾਲ ਹੋਇਆ, ਬਟ ਉਸ ਟਾਰਗੇਟਡ ਵਾਇਲੈਂਸ ਨੂੰ ਅੱਜ ਦੀ ਡੇਟ ਦੇ ਵਿੱਚ ਯੂਨਾਈਟਿਡ ਸਟੇਟਸ ਵਿੱਚ ਬਹਿ ਕੇ ਟੈਕਲ ਕਰਨ ਲਈ ਸਾਨੂੰ ਇੱਕ ਜੁਆਇੰਟ ਅਪਰੋਚ ਅਪਣਾਉਣੀ ਚਾਹੀਦੀ ਹੈ। ਹੋਰ ਬਹੁਤ ਸਾਡੇ ਵਰਗੀ ਮਾਈਨੋਰਿਟੀ ਕਮਿਊਨਿਟੀਜ਼ ਹਨ ਜਿਨ੍ਹਾਂ ਦੀ ਆਵਾਜ਼ ਅਗਰ ਉਹ ਅਕੇਲੇ ਉਠਾਉਂਦੇ ਹੈ ਇੰਨੇ ਵੱਡੇ ਲੈਵਲ 'ਤੇ ਨਹੀਂ ਸੁਣਨ ਨੂੰ ਮਿਲਦੀ, ਬਟ ਅਗਰ ਅਸੀਂ ਸਾਰੇ ਰਲ ਕੇ ਉਹ ਆਵਾਜ਼ ਉਠਾਉਂਦੇ ਹਾਂ, ਉਹਨੂੰ ਸੁਣਨਾ ਪੈਣਾ ਹੈ। ਪੋਲੀਟੀਸ਼ੀਅਨਸ ਨੂੰ ਸਾਡੀ ਆਵਾਜ਼ ਸੁਣਨੀ ਪੈਣੀ ਹੈ। ਐਂਡ ਉਹਦਾ ਐਗਜ਼ਾਮਪਲ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਵੇਖਿਆ। ਬਾਈਪਾਰਟੀਜ਼ਨ ਐਫਰਟ, Democrats and Republicans, David Valadao ਖੁਦ ਆਪ ਕੈਲੀਫੋਰਨੀਆ ਦੇ ਵਿੱਚ ਕੱਲ੍ਹ ਇਲੈਕਸ਼ਨ ਲਈ ਰਨ ਕਰਕੇ ਅੱਜ ਕੈਪੀਟਲ ਹਿੱਲ ਦੇ ਵਿੱਚ ਜਿੱਥੇ ਇੰਨਾ ਕੁਛ ਅੱਜ ਹੋ ਰਿਹਾ ਸੀ, ਨਾਲ ਖੜੇ ਹੋਏ ਸਿੱਖਾਂ ਦੇ ਅਤੇ ਬਾਕੀ ਮਾਈਨੋਰਿਟੀ ਕਮਿਊਨਿਟੀਜ਼ ਦੇ ਇਸ ਚੀਜ਼ 'ਤੇ ਪ੍ਰਚਾਰ ਕਰਨ ਲਈ। ਦਿਸ ਇਜ਼ ਅ ਬਿਗ ਡੀਲ ਐਂਡ ਸਾਨੂੰ ਇਹਦੇ ਨਾਲ ਇਹੀ ਪਤਾ ਲੱਗਦਾ ਕਿ ਇਹ ਸਟ੍ਰੈਟਜੀ ਕੰਮ ਕਰਦੀ ਹੈ, ਇਹਨੂੰ ਹੋਰ ਵਧਾਉਣਾ ਚਾਹੀਦਾ ਹੈ। ਸੋ ਇੱਕ ਵਾਰੀ ਫਿਰ ਸਿੱਖ Caucus ਕਮੇਟੀ ਜਾਂ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਦੇ ਵੱਲੋਂ ਡਾਕਟਰ ਚੀਮਾ ਵੱਲੋਂ ਜੋ ਇਹ ਐਫਰਟਸ ਹੋ ਰਹੀਆਂ ਹਨ, ਇਹਨਾਂ ਦੇ ਬਾਰੇ ਸਾਰੀ ਜਾਣਕਾਰੀ ਤੁਸੀਂ ਇੱਥੇ ਪਾ ਸਕਦੇ ਹੋ। ਸਾਡੇ ਲਈ ਜਾਂ ਇਨ ਜਥੇਬੰਦੀਆਂ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਜਾਂ ਅੱਜ ਜੋ ਕੈਪੀਟਲ ਹਿੱਲ ਦੇ ਵਿੱਚ ਇਵੈਂਟ ਹੋਈ ਉਹਨੂੰ ਲੈ ਕੇ ਤੁਸੀਂ ਜ਼ਰੂਰ ਸਾਨੂੰ ਕੰਟੈਕਟ ਕਰ ਸਕਦੇ ਹੋ। info@justbroadcasting.com, ashmita@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।